ਸ੍ਰੀਕਾਲ ਦੋਸਤੋ, ਮੈਂ ਸਨੇਹਾ ਦਾ ਵੀਜ਼ਾ ਆਫਿਸ ਤੋਂ ਇੱਕ ਵਾਰ ਫੇਰ ਹਾਜ਼ਰ ਹੋਈ ਹਾਂ ਕੈਨੇਡਾ ਸਟੱਡੀ ਵੀਜ਼ੇ ਦੀਆਂ ਲੇਟੈਸਟ ਅਪਡੇਟਸ ਲੈ ਕੇ। ਸੋ ਇਸ ਮੰਚ ਦੇ ਥਰੂ ਮੇਰੀ ਪੂਰੀ ਕੋਸ਼ਿਸ਼ ਹੁੰਦੀ ਆ ਜੋ ਵੀ ਲੇਟੈਸਟ ਅਪਡੇਟ ਆਵੇ ਮੈਂ ਤੁਹਾਡੇ ਤੱਕ ਪ੍ਰੋਵਾਈਡ ਕਰਾਵਾਂ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ, ਔਰ ਅਗਰ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ। ਸੋ ਕੈਨੇਡਾ ਤੋਂ ਇੱਕ ਹੋਰ ਪੋਜ਼ਿਟਿਵ ਨਿਊਜ਼ ਹੈਗੀ ਆ, ਕਿਉਂਕਿ ਸਟੂਡੈਂਟਸ ਦੇ ਜਿਹੜਾ ਉਹਨਾਂ ਨੇ ਅਨਾਊਂਸ ਕੀਤਾ ਸੀਗਾ ਕਿ ਅਪ੍ਰੈਲ ਤੋਂ ਵਰਕ ਹਾਰਸ ਜਿਹੜੇ ਹੈਗੇ ਆ ਉਹ 2024 ਤੱਕ ਅਪ੍ਰੈਲ ਤੱਕ ਸੀਗੇ, ਕਿਉਂਕਿ ਕੋਵਿਡ 'ਚ ਇਹ ਪ੍ਰੋਬਲਮ ਆਈ ਸੀਗੀ ਤਾਂ ਕੋਵਿਡ ਦੇ ਵਿੱਚ ਉਹਨਾਂ ਨੇ ਜਿਹੜਾ ਪਹਿਲੇ ਸਟੂਡੈਂਟ ਨੂੰ 20 ਆਰਸ ਮਿਲਦੇ ਸੀਗੇ ਕੋਵਿਡ ਦੇ ਵਿੱਚ ਉਹਨਾਂ ਨੇ ਅਨਲਿਮਿਟਿਡ ਕਰਤੇ ਸੀਗੇ। ਸੋ ਹੁਣ ਜਿਹੜੀ ਉਹ ਲਾਸਟ ਡੇਟ ਹੈਗੀ ਉਹ ਅਪ੍ਰੈਲ ਤੱਕ ਦੀ ਆ। ਸੋ ਹੋ ਸਕਦਾ ਉਹ ਐਕਸਟੈਂਡ ਕਰ ਦੇਣ, ਕਿਉਂਕਿ ਉੱਥੇ ਦੇ ਮਿਨਿਸਟਰ ਨੇ ਸਾਫ਼ ਕਿਹਾ ਵਾ ਕਿ ਐਕਸਟੈਂਡ ਵੀ ਹੋ ਸਕਦੀ ਹੈ ਜਾਂ ਫਿਰ ਉਹ ਵਰਕ ਆਰਸ ਵਧਾ ਸਕਦੇ ਆ। ਸੋ ਟੋਟਲੀ ਸਟੂਡੈਂਟਸ ਦੇ ਫੇਵਰ ਦੇ ਵਿੱਚ ਗੱਲ ਹੈਗੀ ਆ, ਕਿਉਂਕਿ ਓਬਵੀਅਸ ਹੈ ਕਿ 20 ਆਰਸ ਦੇ ਵਿੱਚ ਸਟੂਡੈਂਟ ਨੂੰ ਸਫ਼ਰ ਕਰਨਾ ਬਹੁਤ ਮੁਸ਼ਕਿਲ ਲੱਗੇਗਾ। ਸੋ ਹੋਰ ਵੀ ਜੋ ਵੀ ਕੈਨੇਡਾ ਤੋਂ ਲੇਟੈਸਟ ਅਪਡੇਟ ਆਉਂਦੀਆਂ ਰਹਿਣਗੀਆਂ ਮੈਂ ਤੁਹਾਡੇ ਨਾਲ ਬਣੀ ਰਹਾਂਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਔਰ ਅਗਰ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਸਾਡੇ ਹੈਲਪਲਾਈਨ 'ਤੇ ਕਾਲ ਕਰ ਸਕਦੇ ਹੋ ਦਾ ਵੀਜ਼ਾ ਆਫਿਸ 90410 90410 'ਤੇ। ਸਤਿ ਸ਼੍ਰੀ ਅਕਾਲ।